ਗੁਰੇ ਕੇਰਾਂ ਬਾਲੇ ਦੀ ਦਾਦੀ ਲੋਹੀਆਂ ਤੋਂ ਬੱਸ ਫੜ ਕੇ ਪਿੰਡ ਡੱਲੇ ਦੀ ਮੱਸਿਆ ਨਹਾਉਣ ਚੱਲੀ। ਪਿਛਲੀ ਵਾਰੀ ਚੜ ਕੇ ਸਵਾਰੀਆਂ ਨਾਲ ਲੜ ਕੇ ਪੈਰ ਮਿੱਧ ਦੀ ਮਧਾਉਂਦੀ ਜਾ ਕੇ ਡਰਾਈਵਰ ਦੀ ਪਿਛਲੀ ਸੀਟ ਮੱਲੀ। ਬੜਾ ਪੈਂਡਾ ਤੈਅ ਕੀਤਾ ਬਈ। ਮੈਂ ਕਿਹਾ ਜੀ ਅੱਧ ਖੜ ਜਾ ਡਰਾਈਵਰ, ਕਦੇ ਬੋਨਟ ਝਾੜੇ, ਕਦੇ ਮੁੱਛਾਂ ਝਾੜੇ, ਕਦੇ ਅੱਖਾਂ ਤੱਤੀਆਂ ਕਰਨ ਦਾ ਮਾਰਾ ਸ਼ੀਸ਼ੇ ਵਿੱਚ ਦੀ ਸਵਾਰੀਆਂ ਤਾੜੇ। ਜਦੋਂ ਡਰਾਈਵਰ ਨੇ ਬਾਲੇ ਦੀ ਦਾਦੀ ਨਾਲ ਨੈਣਾ ਦਾ ਪੇਚਾ ਪਾਇਆ, ਝੱਟ ਦੇਣੇ ਬਾਲੇ ਦੀ ਦਾਦੀ ਨੇ ਇੱਕ ਬਦਾਮ ਕੱਢਿਆ ਤੇ ਸ਼ੀਸ਼ੇ ਵਿੱਚ ਦੀ ਡਰਾਈਵਰ ਨੂੰ ਵਿਖਾਇਆ। ਡਰਾਈਵਰ ਪਹਿਲਾਂ ਤਾਂ ਹੱਸਿਆ, ਫਿਰ ਥੋੜਾ ਜਿਹਾ ਸ਼ਰਮਾਇਆ। ਆਲਾ ਦਾਲਾ ਜਿਹਾ ਵੇਖ ਕੇ ਹੌਲੀ ਦੇਣੇ ਉਹਨੇ ਆਪਣਾ ਖੱਬਾ ਹੱਥ ਪਿੱਛੇ ਘੁਮਾਇਆ ਤੇ ਅੱਗੋਂ ਦਾਦੀ ਨੇ ਪਟਕ ਦੇਣੇ ਬਦਾਮ ਉਹਦੀ ਤਲੀ ਤੇ ਟਕਾਇਆ। ਡਰਾਈਵਰ ਨੇ ਫਿਰ ਬਦਾਮ ਛਕ ਲਿਆ। ਛਕਣਾ ਹੀ ਸੀ, ਹੋਰ ਚੱਟਣਾ ਸੀ। ਲਓ ਜੀ ਦਾਦੀ ਘੜੀ ਮੁੜੀ ਬਦਾਮ ਦਿਖਾਵੇ, ਡਰਾਈਵਰ ਹੱਥ ਪਿੱਛੇ ਘੁਮਾਵੇ, ਉਹ ਤਲੀ ਤੇ ਟਕਾਵੇ ਤੇ ਅੱਗੋਂ ਝੱਟ ਦੇਣੇ ਮੂੰਹ ਚ ਪਾਵੇ। ਮੁੱਕਦੀ ਗੱਲ ਕੀ ਜੀ, ਇੰਨੇ ਨੂੰ ਡੱਲੇ ਦਾ ਅੱਡਾ ਆ ਗਿਆ ਤੇ ਇੱਧਰ ਬੇਸਬਰਾ ਡਰਾਈਵਰ ਬੇਬੇ ਦੇ 15 ਵੀ ਬਦਾਮ ਖਾ ਗਿਆ। ਜਦੋਂ ਬੇਬੇ ਨੇ ਉਤਰਨ ਦੀ ਤਿਆਰੀ ਕਰ ਲਈ ਤੇ ਉਧਰ ਡਰਾਈਵਰ ਨੇ ਬੇਬੇ ਦੀ ਬਾਂਹ ਫੜ ਲਈ। ਕਹਿੰਦਾ ਮਾਈ ਜੇ ਬਦਾਮ ਖਾਣੇ ਨਹੀਂ ਸੀ ਫਿਰ ਘਰੋਂ ਕਿਉਂ ਲਿਆਈ? ਉਹ ਕਹਿੰਦੀ ਮੈਂ ਪੁੱਛ ਕਹਿਣ ਘਰੋਂ ਲਿਆਈ, ਉਹ ਤਾਂ ਮੇਰਾ ਪੋਤਾ ਬਾਲਾ ਮੈਨੂੰ ਬੱਸ ਚੜਾਉਣ ਆਇਆ, ਨਾਲ ਬਦਾਮਾਂ ਵਾਲੀ ਚੌਕਲੇਟ ਫੜਾ ਗਿਆ। ਚੌਕਲੇਟ ਕਾਹਦੇ ਫੜਾ ਗਿਆ? ਮੈਨੂੰ ਤਾਂ ਜੱਬ ਪਾ ਗਿਆ, ਮੇਥੋਂ ਕਿਤੇ ਚੱਬ ਹੁੰਦੇ ਨੇ, ਮੇਰੇ ਕਿਤੇ ਦੰਦ ਨੇ। ਸੋ ਭਾਈ ਚਾਕਲੇਟ ਚਾਕਲੇਟ ਮੈਂ ਚੂਸੀ ਗਈ, ਪੁੱਤ ਜਿਉਂਦਾ ਰਹੇ ਜਿਹੜਾ ਜੂਠੇ ਬਦਾਮ ਤੂੰ ਖਾ ਗਿਆ।